हाँ जी, वाहिगुरू जी का खालसा, वाहिगुरू जी की फतेह। लो जी, साढ़े नाल अज बहुत ही महान महान हस्ती है जी गड्डी दे विच। पहला तुसी वीडियो नूं लाइक करो, शेयर करो, अगे साढ़े लिए अरदास बेनती जरूर करो, अपना फर्ज सेवा सोसाइटी लई। कुछ भी कहूंगा ना, मैं थोड़े लिए मरन लिए हाजिर होनी कह दो भी धक्का भी गेट खोल के बाहर उतर जा जी, मैं थले आ जूंगा गड्डी दे। तुसी नहीं नहीं लाडो, मेनू तां तेरी जिंदगी जेड़ा कुछ कहोगे जी मैं ओह करन नूं तैयार आ। मैं तां इह चाहुंदा वी गोगी दिमाग चो गल्लां कढ दे वे ते खुश रहे, गुरबाणी पढ़े, वाहिगुरू वाहिगुरू करे ते अपनी जिंदगी जीवे। मेरे लिए बहुत खुशी दी गल होगी। हुण कोई नहीं, मैं जे तुसी एदां अपनी जिंदगी नूं जीवोगे तुसी सच सच जाने को की सच जाने को की भी मेनू कितनी बढ़ियाई मिलूगी। लोग कहणगे पाल भाई कोले रहा थी ना, मेरे पुत पैरी हत्थ ना ला बस। मैं ਤੁਹਾਡਾ ਕਿੰਨਾ ਸ਼ੁਕਰਗੁਜ਼ਾਰ ਹਾਂ ਜੀ। ਮੈਂ ਤਾਂ ਤੁਰਿਆ ਨਹੀਂ ਜਾਂਦਾ ਸੀ, ਮੈਂ ਜੇ ਤੁਰ ਕੇ ਜਾਣਾ ਹੁੰਦਾ ਸੀ ਨਾ, ਭੁੱਖ ਲੱਗਦੀ ਸੀਗੀ, ਜਿਵੇਂ ਮੈਂ ਕੁਝ ਵੀ ਬ੍ਰੈਡ ਬਰੋਡੀ ਜਾਂ ਬਿਸਕੁਟ ਲੈਣ ਜਾਣਾ ਤਾਂ ਮੈਂ ਤਾਂ ਤੁਰ ਕੇ ਵੀ ਨਹੀਂ ਜਾਇਆ ਜਾਂਦਾ ਸੀਗਾ ਜੀ। ਤੁਸੀਂ ਮੈਨੂੰ ਦਵਾਈ ਤੁਸੀਂ ਮੈਨੂੰ ਇੱਥੇ ਰੱਖਿਆ ਜੀ। ਨਹੀਂ ਲਾਡੋ, ਇਹ ਸੰਗਤ ਦਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਸ ਤਾਂ ਤੇਰੇ ਭਰਾ ਅਸੀਂ ਕੁਛ ਨਹੀਂ ਕੀਤਾ, ਇਹ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਆਪਣੇ ਤੇ ਹੋਗੀ। ਪਰ ਜਿੰਨਾ ਚਿਰ ਹੁਣ ਤੂੰ ਠੀਕ ਨਹੀਂ ਹੁੰਦਾ ਬੁੱਗੇ, ਉਹਨਾਂ ਚਿਰ ਅਰਦਾਸਾਂ ਸੰਗਤ ਇੰਨੀਆਂ ਕਰ ਰਹੀ ਆ, ਜਦੋਂ ਤੂੰ ਠੀਕ ਹੋ ਗਿਆ ਆਪਣੇ ਘਰ ਨੂੰ, ਮੈਂ ਕਹਿੰਦਾ ਚੜ੍ਹਦੀ ਕਲਾ ਦੇ ਵਿੱਚ ਤੇਰਾ ਜੀਵਨ ਲੰਘੂਗਾ, ਕਿੰਨੀ ਖੁਸ਼ੀ ਦੀ ਗੱਲ ਹੋਊਗੀ। ਲੋਕ ਸਾਨੂੰ ਵੀ ਵਡਿਆਈਆਂ ਦੇਣਗੇ ਵੀ ਯਾਰ ਪਾਲ ਬਾਈ ਉਹਨਾਂ ਕੋਲੇ ਰਿਹਾ ਤੀ ਉੱਥੇ ਤੇ ਗੋਗੀ ਦੀ ਜ਼ਿੰਦਗੀ ਬਣ ਗਈ। ਇਸ ਕਰਕੇ ਪੁੱਤਰੀ, ਜਿੰਨਾ ਵਾਹਿਗੁਰੂ ਵਾਹਿਗੁਰੂ ਕਰੇਗਾ ਉਨੀ ਛੇਤੀ ਵੀ ਠੀਕ ਹੋਵੇਗਾ। ਤੇ ਡਰ ਕੱਢਦੇ ਤੁਹਾਡੀ ਜਿਹੜੀ ਬੋਡੀ ਜਿਵੇਂ ਲੈਂਗੁਏਜ ਹੈ ਨਾ, ਜਿਵੇਂ ਤੁਸੀਂ ਤੁਰਦੇ ਹੋ ਖੜਦੇ ਹੋ, ਤੁਹਾਡੇ ਮਨ 'ਚ ਡਰ ਆ। ਹੁਣ ਤੁਹਾਡੀ ਸੰਗਤ ਜੀ ਇਹਦੀ ਕੂਣੀ ਇਸ ਚੀਜ਼ ਨਾਲ ਵੱਜੀ ਸੀ, ਕੂਣੀ ਜਿੱਥੇ ਆਪਾਂ ਕੂਣੀ ਰੱਖਦੇ ਹੁੰਦੇ ਹਾਂ, ਇਹਨੇ ਉਸ ਚੀਜ਼ ਨੂੰ ਇੱਦਾਂ ਟੱਚ ਕੀਤਾ ਵੀ ਕਿਤੇ ਮਨ 'ਚ ਡਰ ਆ ਗੋਗੀ ਗੀਤਕਾਰ ਦੇ ਜੀ। ਗੋਗੀ ਖੁਸ਼ ਰਹਿ, ਮੈਂ ਤੈਨੂੰ ਕੀ ਕਿਹਾ ਸੀ ਸਸਤਾ ਚ ਮੈਂ ਤਾਂ ਨਾ ਜੀ ਸੰਗਤ ਜੀ ਪਟਿਆਲੇ ਨੂੰ ਘਰੇ ਆਪਾਂ ਜਦੋਂ ਆਪਾਂ ਬਠਿੰਡੇ ਕਿ ਨਹੀਂ ਜਾਵਾਂਗੇ ਨਾ, ਬੰਦਾ ਲੈਣਾ ਤੈਨੂੰ ਘਰੇ ਮਿਲਾ ਕੇ ਲੈ ਕੇ ਆਊਂਗਾ ਬਸ। ਔਰ ਸੰਗਤ ਜੀ ਇਸ ਤਰ੍ਹਾਂ ਨਾ ਜੀ ਵੈਸੇ ਪਟਿਆਲੇ ਕੁਛ ਕੁ ਚੀਜ਼ਾਂ ਲੈਣੀਆਂ ਨੇ ਜੀ, ਮੈਂ ਉਹ ਲੈਣ ਲਈ ਤੁਰਨ ਲੱਗਿਆ ਗੋਗੀ, ਮੈਂ ਕਿਹਾ ਗੋਗੀ ਚੱਲ ਪਟਿਆਲੇ ਚੱਲੀਏ ਪਹਿਲਾਂ ਹੱਸ ਵੀ ਮੈਂ, ਚੱਲ ਬੰਦੇ ਦਾ ਮਨ ਹੋਰ ਹੋ ਜਾਂਦਾ, ਚਲੋ ਅੱਧਾ ਘੰਟਾ ਨਾ ਗੇੜਾ ਕੱਢ ਲੈਂਦਾ ਬੰਦੇ ਦਾ ਮਨ ਖੁੱਲ੍ਹ ਜਾਂਦਾ ਹੈ ਨਾ। ਕਈ ਵਾਰੀ ਬੰਦਨ ਜਿਵੇਂ ਬੰਦਸ ਜੀ ਹੁੰਦੀ ਆ ਉਹਦੇ 'ਚ ਵੀ ਬੰਦਾ ਠੀਕ ਨਹੀਂ ਹੁੰਦਾ ਕਈ ਵਾਰੀ। ਪਰ ਤੁਸੀਂ ਸਾਰੇ ਭੈਣ ਭਰਾ ਇਸ ਵੀਰ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਤਾਂ ਜੋ ਇਹ ਠੀਕ ਹੋ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹਦਾ ਆਨੰਦ ਲੈ ਸਕੇ, ਠੀਕ ਹੋ ਕੇ ਚੜ੍ਹਦੀ ਕਲਾ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਸਕੇ। ਉੱਦਾਂ ਹੀ ਹੈ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਗੋਗੀ ਨੂੰ, ਇਹ ਤਾਂ ਸੰਗਤ ਜੀ ਝਿੜਕਿਆ ਵੀ ਬਹੁਤ ਆ, ਜਦੋਂ ਨਾ ਘਰੇ ਕਰੀ ਗਿਆ ਸੀ ਝਿੜਕਿਆ ਵੀ ਬਹੁਤ ਆ ਜੀ, ਕਿਉਂਕਿ ਇੱਕ ਮੈਂ ਬੜਾ ਭਰਾ ਹੋਣ ਦੇ ਨਾਤੇ ਝਿੜਕਿਆ ਵੀ ਬਹੁਤ ਆ ਇਸ ਵੀਰ ਨੂੰ, ਪਰ ਸਾਨੂੰ ਪਿਆਰ ਆਉਂਦਾ ਇਸ ਵੀਰ ਦਾ, ਅਸੀਂ ਚਾਹੁੰਦੇ ਹਾਂ ਵੀਰ ਠੀਕ ਹੋਵੇ। ਔਰ ਮੈਂ ਕੱਲ੍ਹ ਕਿਹਾ ਸੀ ਇਹਨੂੰ, ਮੈਂ ਕਿਹਾ ਵੀ ਤੂੰ ਸੋਹਣੇ ਸੋਹਣੇ ਜਿਹੇ ਕੱਪੜੇ ਲਿਆ ਆਪਣੇ, ਜਿਹੜਾ ਅੱਜ ਕੱਲ੍ਹ ਯੂਥ ਪਾਉਂਦਾ, ਵੀ ਤੂੰ ਉੱਦਾਂ ਰਹਿ ਹੈ ਨਾ, ਵੀ ਤੂੰ ਜੇ ਤੂੰ ਉੱਦਾਂ ਤੇਰੀ ਜ਼ਿੰਦਗੀ ਤੁਸੀਂ ਕੱਟਣੀ ਆ, ਹੋ ਸਕਦਾ ਉੱਦਾਂ ਦੇ ਜੀਵਨ ਦੇ ਵਿੱਚ ਇਹ ਵੀਰ ਜਲਦੀ ਠੀਕ ਹੋ ਜਾਵੇ ਜੀ। ਗੁਰੂ ਸਾਹਿਬ ਮਿਹਰ ਕਰਨ, ਤੁਸੀਂ ਭੈਣ ਭਰਾ ਇਸ ਵੀਰ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਤਾਂ ਜੋ ਇਹ ਵੀਰ ਠੀਕ ਹੋ ਕੇ ਦਿਲਾਵਰ ਸਿੰਘ ਗੋਗੀ ਗੀਤਕਾਰ ਬਣ ਸਕੇ ਦੁਬਾਰਾ ਤੋਂ। ਔਰ ਇੱਕ ਅਸੀਂ ਬੇਨਤੀ ਕਰਦੇ ਹਾਂ, ਗੋਗੀ ਦੇ ਜਿਹੜੇ ਦੋਸਤ ਨੇ ਉਹ ਵੀ ਆਉਂਦੇ ਜਾਂਦੇ ਜ਼ਰੂਰ ਮਿਲ ਕੇ ਜਾਇਆ ਕਰਨ। ਇੱਕ ਗੋਗੀ ਦਾ ਬੜਾ ਫੇਮਸ ਸੀਗਾ ਗੀਤ, ਕੌਣ ਸੀ ਮੁੰਡਾ ਉਹ? ਜਸ਼ਨ ਰਵਾਣੇ ਦਾ ਸੀਗਾ ਜੀ, ਜਸ਼ਨ ਰਵਾਣਾ ਹੈ ਨਾ, ਉਹਨੇ ਗੀਤ ਗਾਇਆ ਸੀ ਤੁਹਾਡਾ ਲਿਖਿਆ ਵਾ ਹੈ ਨਾ, ਤੁਸੀਂ ਇਹ ਗੀਤਕਾਰ ਸੀਗਾ ਜੀ ਗੋਗੀ ਔਰ ਜਸ਼ਨ ਰਵਾਣਾ ਕੋਈ ਵੀਰ, ਉਹਨੇ ਇਹਨਾਂ ਦਾ ਗੀਤ ਗਾਇਆ ਸੀ। ਇੱਕ ਇਹਨਾਂ ਦਾ ਕੋਈ ਹੋਰ ਵੀ ਦੋਸਤ ਆ ਜਿਹੜਾ ਮਸ਼ਹੂਰ ਅੱਜ ਕੱਲ੍ਹ, ਕੌਣ ਆ ਉਹ ਗੋਗੀ? ਕਪਤਾਨ ਜੀ। ਕਪਤਾਨ ਉਹ ਕਿਹਨੇ, ਕਿਹੜੇ ਕਿਹੜੇ ਸਿੰਗਰਾਂ ਨੇ ਗੀਤ ਗਾਏ ਨੇ? ਉਹਦੇ ਬਹੁਤ ਸਿੰਗਰਾਂ ਨੇ ਗੀਤ ਗਾਏ ਨੇ ਜੀ। ਕਿਹੜੇ ਕਿਹੜੇ ਨੇ? ਮਤਲਬ ਜੀ ਜਿਵੇਂ ਗੁਰ ਸਿੱਧੂ, ਜਸ ਬਾਜਵਾ ਜੀ, ਦਲਜੀਤ ਦੋਸਾਂਝ, ਅੱਛਾ ਕੁਲਵਿੰਦਰ ਬਿੱਲਾ ਜੀ, ਸਭ ਨੇ ਗੀਤ ਗਾਏ ਨੇ ਜੀ। ਇੱਕ ਸ਼ਹਿਰੀਮਾਨ ਦੱਸੇ ਤੁਹਾਨੂੰ? ਹਾਂਜੀ ਸ਼ਹਿਰੀਮਾਨ ਨੇ ਵੀ ਗਾਇਆ। ਸੰਗਤ ਜੀ ਕੋਈ ਕਪਤਾਨ ਵੀਰ ਆ ਉਹ ਵੀ ਇਹਨਾਂ ਦਾ ਬੈਸਟ ਫਰੈਂਡ ਰਿਹਾ ਜੀ, ਕਿਸੇ ਵਕਤ ਹੈ ਨਾ ਇਹਨਾਂ ਦੇ ਘਰੇ ਵੀ ਆਉਂ, ਤੁਹਾਡੇ ਘਰੇ ਆਉਂਦਾ ਜਾਂਦਾ ਰਿਹਾ? ਹਾਂਜੀ ਘਰੇ ਆਉਂਦਾ ਜਾਂਦਾ ਰਿਹਾ ਜੀ, ਮੰਮੀ ਦੇ ਦੇਹਾਂਤ ਵੇਲੇ ਜੀ। ਤੇ ਜੀ ਪਰ ਵੀਰਾ ਮੈਨੂੰ ਪੈਸੇ ਦੇ ਕੇ ਗਿਆ ਸੀਗਾ ਮੰਮੀ ਦੇਹਾਂਤ ਵੇਲੇ। ਅੱਛਾ, ਅਸੀਂ ਬੇਨਤੀ ਕਰਦੇ ਹਾਂ ਗੋਗ ਬਾਈ ਗੀਤਕਾਰ ਜਿਹੜਾ ਵੀ ਆ, ਕੀ ਨਾਮ ਹੈ ਬਾਈ? ਕਪਤਾਨ ਵੀ, ਜ਼ਰੂਰ ਗੋਗੀ ਬਾਈ ਨੂੰ ਮਿਲ ਕੇ ਵੀ ਜਾਣ
ਤੇ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਕਿਸੇ ਵਕਤ ਗੋਗੀ ਵੀਰ ਦੀ ਮਦਦ ਕੀਤੀ ਸੀ ਪੈਸਿਆਂ ਦੇ ਵਿੱਚ ਅਸੀਂ ਉਸ ਵੀਰ ਦਾ ਜਤਿੰਦਰ ਵੀੜਾ ਜੀ ਮੁੰਡਾ ਉਹ ਬਹੁਤ ਮਦਦ ਕਰਦਾ ਜਤਿੰਦਰ ਕਿੱਥੋਂ ਆ ਵੀਰਾ ਉਹ ਵੀੜ ਤਲਾ ਤੋਂ ਜੀ ਉਹ ਬਹੁਤ ਮਦਦ ਕਰਦਾ ਵੀੜ ਤਲਾ ਤੋਂ ਜਤਿੰਦਰ ਬਾਈ ਤੁਹਾਡਾ ਵੀ ਬਹੁਤ ਧੰਨਵਾਦ ਤੁਸੀਂ ਮੁਸੀਬਤ ਦੇ ਵਿੱਚ ਇਸ ਵੀਰ ਦੀ ਮਦਦ ਕੀਤੀ ਸੀ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਜੀ ਤੇ ਇੱਕ ਕਪਤਾਨ ਬਾਈ ਜਿਹੜਾ ਸ਼ੈਰੀਮਾਨ ਦੇ ਨਾਲ ਹੁੰਦਾ ਕੋਈ ਵੀਰ ਸਾਨੂੰ ਪਤਾ ਨਹੀਂ ਉਹਦੇ ਬਾਰੇ ਅਸੀਂ ਸਰਚ ਕਰਾਂਗੇ ਤੇ ਸਾਨੂੰ ਬਾਈ ਜ਼ਰੂਰ ਪਟਿਆਲੇ ਤੋਂ ਭਾਤਸੋ ਰੋਡ ਲਚਕਾਣੀ ਪਿੰਡ ਦੇ ਵਿੱਚ ਜ਼ਰੂਰ ਮਿਲ ਕੇ ਜਾਣ ਇਹ ਗੋਗੀ ਵੀਰ ਆ ਬਠਿੰਡੇ ਤੋਂ ਇਹਦੀਆਂ ਪੁਰਾਣੀਆਂ ਵੀਡੀਓ ਤੁਸੀਂ ਜ਼ਰੂਰ ਸਾਡੇ ਯੂਟਿਊਬ ਚੈਨਲ ਪਾਲ ਖਰੋੜ ਤੋਂ ਕੱਢ ਕੇ ਦੇਖਿਓ ਜਿਹੜੇ ਵੀਰ ਨਹੀਂ ਜਾਣਦੇ ਔਰ ਜਦੋਂ ਤੁਹਾਨੂੰ ਪਤਾ ਲੱਗੂਗਾ ਵੀ ਕਿੱਥੋਂ ਇਸ ਵੀਰ ਨੂੰ ਲੈ ਕੇ ਆਇਆ ਤੇ ਤੁਸੀਂ ਇਸ ਵੀਰ ਲਈ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖੋਗੇ ਜੀ ਔਰ ਸੰਗਤ ਜੀ ਗੁਰੂ ਸਾਹਿਬ ਮਿਹਰ ਕਰਨੇ ਵੀਰ ਜਲਦੀ ਠੀਕ ਹੋਵੇ ਗੋਗੀ ਹੋਰ ਕੀ ਕਹਿਣਾ ਚਾਹੁੰਦਾ ਪਤਰੀ ਹੋਰ ਕੁਝ ਨਹੀਂ ਬਸ ਤੁਹਾਡਾ ਸਿਰ ਤੇ ਹੱਥ ਹੋਣਾ ਚਾਹੀਦਾ ਬਸ ਜੀ ਲਾਡੋ ਮੈਂ ਤਾਂ ਤੇਰਾ ਭਰਾ ਪਤਰੀ ਨਹੀਂ ਨਹੀਂ ਭਰਾ ਨਾ ਕਿਆ ਕਰੋ ਜੀ ਤੁਸੀਂ ਪਿਓ ਜੀ ਮੇਰੇ ਨਹੀਂ ਪੁੱਤ ਮੇਰਾ ਮੈਂ ਤਾਂ ਤੇਰਾ ਬੜਾ ਭਰਾ ਵੀਰੇ ਪਰ ਗੋਗੀ ਜਦੋਂ ਤੂੰ ਠੀਕ ਹੋ ਗਿਆ ਨਾ ਬੁਕੇ ਸੱਚ ਜਾਣੀ ਤੇਰੇ ਲਈ ਹਰ ਇੱਕ ਪ੍ਰਕਾਰ ਦੀ ਮਦਦ ਹੋਣੀ ਆ ਆਟੋ ਵੀ ਲੈਤਾ ਜਾਣਾ ਠੀਕ ਹੈ ਜੀ ਗਾਣਾ ਵੀ ਰਿਕਾਰਡ ਹੋਣਾ ਵੀਡੀਓ ਵੀ ਹੋਣੀ ਆ ਧਾਰਮਿਕ ਗੀਤ ਵੀ ਬਣਨਾ ਸਾਰਾ ਕੁਝ ਬਣਨਾ ਪਰ ਤੁਸੀਂ ਸਹੀ ਹੋ ਕੇ ਐਨ ਪਿਆਰ ਦੇ ਨਾਲ ਆਪਣਾ ਇਲਾਜ ਕਰਵਾਓ ਤੇ ਫਿਰ ਆਪਣੇ ਘਰ ਦੇ ਵਿੱਚ ਜਾ ਕੇ ਖੁਸ਼ੀ ਖੁਸ਼ੀ ਆਪਣੀ ਜ਼ਿੰਦਗੀ ਨੂੰ ਬਤੀਤ ਕਰੋ ਬਾਬਾ ਜੀ ਜਿਵੇਂ ਤੁਸੀਂ ਕਹੋਗੇ ਠੀਕ ਆ ਹੋਰ ਦੱਸ ਪੁੱਤਰੀ ਕੀ ਕਹਿਣਾ ਚਾਹੁੰਦਾ ਕੁਝ ਨਹੀਂ ਮਹਾਰਾਜ ਕੱਲ੍ਹ ਗੋਗੀ ਦੀ ਇੰਟਰਵਿਊ ਵੀ ਹੋਈ ਆ ਜੀ ਕੱਲ੍ਹ ਨੂੰ ਚੈਨਲ 'ਤੇ ਆਊਗੀ ਪਤਾ ਨਹੀਂ ਵੀਰੇ ਹੋਣੀ ਗੁਰਪ੍ਰੀਤ ਬੱਲ ਜੀ ਆਏ ਸੀਗੇ ਖੰਨੇ ਕਿੰਨੀਓ ਵੀਰ ਉਹਨਾਂ ਦੇ ਚੈਨਲ 'ਤੇ ਗੋਗੀ ਵੀ ਦੀ ਆਪਣਾ ਇੰਟਰਵਿਊ ਵੀ ਹੋਣੀ ਆ ਬਹੁਤ ਸੋਹਣੇ ਸ਼ਬਦ ਵੀਰ ਨੇ ਬੋਲੇ ਉੱਥੇ ਗੋਗੀ ਠੀਕ ਲੱਗਿਆ ਇੰਟਰਵਿਊ ਕਰਕੇ ਤੁਹਾਡੀ ਕਦੇ ਪਹਿਲਾਂ ਇੰਟਰਵਿਊ ਹੋਈ ਆ ਜੀ ਨਹੀਂ ਪਹਿਲਾਂ ਨਹੀਂ ਹੋਈ ਜੀ ਪਹਿਲੀ ਵਾਰ ਤੁਹਾਡੇ ਨਾਲ ਹੋਈ ਜੋ ਤੁਹਾਨੂੰ ਪਤਾ ਜੀ ਜੀ ਗੁਰੂ ਸਾਹਿਬ ਮਿਹਰ ਕਰਨਗੇ ਗੋਗੀ ਤੇਰਾ ਬਹੁਤ ਨਾਮ ਬਣ ਗਿਆ ਤੈਨੂੰ ਇੰਨੇ ਭੈਣ ਭਰਾ ਵਿਦੇਸ਼ਾਂ 'ਚ ਬੈਠੇ ਨਾ ਤੇਰੇ ਲਈ ਇੰਨੀਆਂ ਅਰਦਾਸਾਂ ਹੁਣ ਟੀਵੀਆਂ 'ਤੇ ਲਾ ਲਾ ਕੇ LCD'ਆਂ 'ਤੇ ਲਾ ਲਾ ਕੇ ਤੈਨੂੰ ਦੇਖ ਰਹੇ ਹੋਣੇ ਵੀਰੇ ਤੇਰੇ ਲਈ ਇੰਨੀਆਂ ਅਰਦਾਸਾਂ ਕਰਨਗੇ ਨਾ ਭੈਣ ਭਰਾ ਸੱਚੀ ਸੱਚ ਜਾਣੀ ਤੇਰੀ ਜ਼ਿੰਦਗੀ ਸਵਰਗ ਬਣ ਜੂਗੀ ਗੋਗੀ ਤੇਰੇ ਨਾਲ ਵਾਅਦਾ ਰਿਹਾ ਵੀਰੇ ਕਿਉਂਕਿ ਜਿਹੜੀ ਸੰਗਤ ਦੀ ਅਰਦਾਸ ਹੁੰਦੀ ਹੈ ਨਾ ਕਦੇ ਵਿਰਥੀ ਨਹੀਂ ਜਾਂਦੀ ਕਦੇ ਖਾਲੀ ਨਹੀਂ ਜਾਂਦੀ ਕਿਉਂਕਿ ਸੰਗਤ ਨੂੰ ਹੀ ਗੁਰੂ ਸਾਹਿਬ ਨੇ ਬਾਹਲਾ ਵੱਡਾ ਦਰਜਾ ਦਿੱਤਾ ਗੁਰੂ ਸਾਹਿਬ ਆਪ ਨੀਚੇ ਬੈਠੇ ਇੱਕ ਦੋ ਵਾਰੀ ਔਰ ਸੰਗਤ ਨੂੰ ਉੱਚੀ ਜਗ੍ਹਾ ਬਿਠਾਇਆ ਗੁਰੂ ਸਾਹਿਬ ਨੇ ਕਿਉਂਕਿ ਸੰਗਤ 'ਚ ਬਹੁਤ ਕੁਛ ਆ ਜੀ ਜਿਹੜਾ ਬੰਦਾ ਦੇਖੋ ਹੁਣ ਆਪਾਂ ਮੱਝਾਂ ਦੇ ਬਾੜਿਆਂ 'ਚ ਜਾਂਦੇ ਹਾਂ ਸੰਗਤ ਜੀ ਬੰਦੇ ਲੈਣ ਲਈ ਉੱਥੇ ਵੀ ਆਪਾਂ ਤਾਂ ਹੀ ਜਾਂਦੇ ਹਾਂ ਜੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤ ਦਾ ਪ੍ਰਭਾਵ ਆ ਸੰਗਤ ਆਪਣੇ ਕੋਲ ਆ ਤਾਂ ਹੀ ਆਪਾਂ ਇਹ ਕਾਰਜ ਕਰਦੇ ਫਿਰ ਰਹੇ ਹਾਂ ਜੀ ਹੋਰ ਕੋਈ ਵੀਰੇ ਇਹ ਆ ਪਟਿਆਲਾ ਸ਼ਹਿਰ ਭਾਤਸੋ ਚੁੰਗੀ ਲੈਣ ਯਾਰੇ ਪਹਿਲਾਂ ਦੱਸ ਖਾਣਾ ਕੀ ਆ ਮੇਰਾ ਭਾਈ ਬਣਦਾ ਨਹੀਂ ਜੋ ਤੈਨੂੰ ਪਸੰਦ ਆ ਉਹ ਦੱਸ ਤੂੰ ਕੀ ਖਾਣਾ ਬਸ ਜੀ ਤੁਸੀਂ ਕੁਛ ਨਹੀਂ ਮੈਂ ਤਾਂ ਖਾਂਦਾ ਨਹੀਂ ਬੁੱਗੇ ਬਾਹਰ ਦਾ ਤੂੰ ਮੈਨੂੰ ਐਂ ਦੱਸ ਵੀ ਤਾਂ ਖਾਣਾ ਕੀ ਹੈ ਨਹੀਂ ਨਹੀਂ ਬਸ ਜੀ ਤੂੰ ਮੈਂ ਵੀ ਖਾਉਂ ਤੇਰੇ ਨਾਲ ਦੱਸ ਤਾਂ ਸੀ ਤੁਸੀਂ ਕੁਛ ਵੀ ਲੈ ਲਓ ਜੀ ਬਸ ਜੀ ਨਹੀਂ ਕਿਉਂਕਿ ਜਿਹੜਾ ਤੈਨੂੰ ਪਸੰਦ ਆ ਬੁੱਗੇ ਉਹ ਦੱਸ ਪੀਜ਼ਾ ਬਰਗਰ ਜੋ ਤੇਰਾ ਮਨ ਮੰਨੇ ਕੁਲਚਾ ਕੀ ਗੋਲ ਗੱਪੇ ਕੀ ਜੋ ਤੇਰਾ ਮਨ ਮੰਨੇ ਉਹ ਦੱਸ ਨਹੀਂ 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 ਦੱਸ ਤਾਂ ਸੀ ਕੋਲਡ ਡਰਿੰਕ ਲੈ ਲਾ ਜੋ ਤੇਰਾ ਮਨ ਮੰਨੇ ਦੱਸ ਤਾਂ ਨਹੀਂ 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 ਬੁੱਗੇ ਖਾਣਾ ਦਾ ਪਊਗਾ ਦੱਸ ਕੀ ਖਾਣਾ ਤੁਸੀਂ ਕੁਛ ਜਿਹੜਾ ਵੀ ਲਾਉਂਗੇ ਬਸ ਨਾਲ ਜੀ ਮੈਂ ਇੱਕ ਅੱਧਾ ਖਾ ਲੂੰਗਾ ਜੀ ਪੱਕਾ ਜੀ ਫਿਰ ਪੀਜ਼ਾ ਖਾ ਲੇਗਾ ਪੀਜ਼ਾ ਖਾ ਲੇਗਾ ਕੁਛ ਮਰਜ਼ੀ ਲੈ ਲਓ ਜੀ ਤੂੰ ਦੱਸ ਪੁੱਤ ਜਿਹੜਾ ਤੁਸੀਂ ਕੁਛ ਮਰਜ਼ੀ ਨਹੀਂ ਜਿਹੜਾ ਤੈਨੂੰ ਪਸੰਦ ਆ ਉਹੀ ਖਾਵਾਂਗੇ ਤੁਸੀਂ ਕੁਛ ਮਰਜ਼ੀ ਲੈ ਲਓ ਜੀ ਨਹੀਂ ਬੁੱਗੇ ਦੱਸ ਤਾਂ ਸੀ ਬੁੱਗੇ ਦੱਸ ਤਾਂ ਸੀ ਦੱਸ ਤਾਂ ਸੀ ਪੁੱਤਰੀ ਜਿਹੜਾ ਤੈਨੂੰ ਪਸੰਦ ਆ ਉਹੀ ਖਾ ਲਾਂਗੇ ਨਹੀਂ ਜੀ ਨਹੀਂ ਬਸ ਤੁਸੀਂ ਆਪਦੀ ਪਸੰਦ ਦੀ ਚੀਜ਼ ਲੈ ਲਓ ਕੋਈ ਵੀ ਖਾ ਲੂੰਗਾ ਚਲੋ ਠੀਕ ਆ ਲਾਡੋ ਆਪਦੀ ਪਸੰਦ ਦੀ ਚੀਜ਼ ਲੈ ਲਓ ਠੀਕ ਆ ਸੰਗਤ ਜੀ ਅਸੀਂ ਪਟਿਆਲੇ ਭਾਸੋ ਚੁੰਗੀ ਤੇ ਪਹੁੰਚ ਚੁੱਕੇ ਹਾਂ ਜੀ ਫਿਰ ਅਗਲਾ ਜੀਵਨ ਵੀ ਗੋਗੀ ਬਾਈ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਤੇ ਤੁਸੀਂ ਗੋਗੀ ਵੀਰ ਲਈ ਇੱਕ ਜਿਹੜੀ ਅਰਦਾਸ ਬੇਨਤੀ ਜ਼ਰੂਰ ਕਰਿਓ ਗੁਰੂ ਸਾਹਿਬ ਦੇ ਚਰਨਾਂ 'ਚ ਤਾਂ ਜੋ ਇਹ ਵੀਰ ਠੀਕ ਹੋ ਕੇ ਜਲਦੀ ਆਪਣੀ ਜ਼ਿੰਦਗੀ ਦਾ ਆਨੰਦ ਜਿਹੜਾ ਲੈ ਸਕੇ ਜੀ ਦੇਖ ਗੋਗੀ ਭਾਈ ਇੱਧਰ ਮੁੜ ਜੂ ਗੱਡੀ ਹਾਂਜੀ ਹਾਂਜੀ ਜੀ ਲੈ ਵੀ ਬਾਈ ਆਪਾਂ ਆਪਣੇ ਦੋਸਤ ਨੂੰ ਮਿਲਣ ਆਇਆ ਔਰ ਇੱਕ ਛੋਟਾ ਜਿਹਾ ਕੰਮ ਆਪਾਂ ਨੂੰ ਠੀਕ ਆ ਵੀਰ ਓਕੇ ਜੀ ਗੋਗੀ ਹੁਣ ਤੂੰ ਐਂ ਦੇਖ ਲਾ ਵੀ ਉਸ ਬੰਦੇ ਨੇ ਹੁਣ ਜਿਹੜਾ ਆਪਾਂ ਨੂੰ ਮਿਲੇ ਨੇ ਬੰਦੇ ਕਿਸੇ ਨੂੰ ਮੈਂ ਦੱਸਿਆ ਤੇਰੇ ਬਾਰੇ ਕੌਣ ਆ ਸੱਚ ਦੱਸ ਦੱਸਿਆ ਤਾਂ ਨਹੀਂ ਮੈਂ ਕਿਸੇ ਬਾਰੇ ਤੇਰੇ ਬਾਰੇ ਤੇ ਠੀਕ ਆ ਕਿੱਦਾਂ ਪਤਾ ਲੱਗਿਆ ਉਹਨਾਂ ਨੂੰ ਫਿਰ ਤੁਹਾਡੇ ਕਰਕੇ ਤੇ ਨਹੀਂ ਪੁੱਤ ਮੇਰੇ ਕਰਕੇ ਨਹੀਂ ਸਾਰੀ ਸੰਗਤ ਕਰਕੇ ਇੰਨੀ ਚੜਾਈ ਆ ਤੇਰੀ ਵੀਰੇ ਹੁਣ ਤੈਨੂੰ ਨੇ ਕੀ ਪੁੱਛਿਆ ਕਿ ਬੰਦੇ ਨੇ ਜਿਹਦਾ ਆਪਾਂ ਹੁਣ ਮਿਲ ਰਹੇ ਤੇ ਕੀ ਕਿਹਾ ਉਹਨੇ ਕਹਿੰਦਾ ਬੰਦਾ ਕੌਣ ਆ ਮੈਂ ਕਿਹਾ ਤੂੰ ਦੱਸ ਹਾਂ ਜੀ ਕਹਿੰਦੇ ਸਿੰਗਰ ਪਰ ਮੈਂ ਸਿੰਗਰ ਨਹੀਂ ਹਾਂ ਹਾਂ ਗੀਤਕਾਰ ਆ ਅੱਲਾ ਨਹੀਂ ਲਿਖਦਾ ਜੀ ਬੜਾ ਬਸ ਫਿਰ ਚਲੋ ਕੋਈ ਨਾ ਭਲੇਖਾ ਹੋ ਜਾਂਦਾ ਪਹਿਚਾਣੇ ਤਾਂ ਸਹੀ ਆ ਨਾ ਬੰਦੇ ਨੇ ਬਿਲਕੁਲ ਬਿਲਕੁਲ ਜੀ ਬਿਲਕੁਲ ਫਿਰ ਤੇਰੀ ਕਿੱਡੀ ਚੜਾਈ ਆ ਯਾਰ ਗੋਗੀ ਦੱਸ ਤੂੰ ਟੈਨਸ਼ਨ ਲਈ ਬੈਠਾ ਵੀਰੇ ਯਾਰ ਟੈਨਸ਼ਨ ਨਾ ਲੈ ਲਾਡੂ ਜਮੀ ਵੀ ਟੈਨਸ਼ਨ ਲੈ ਜ਼ਿੰਦਗੀ ਦੀ ਜ਼ਿੰਦਗੀ ਤਾਂ ਨਾ ਆਪਾਂ ਕੱਟਣੀ ਨਹੀਂ ਹੈਗੀ ਜੀਣੀ ਆ ਜੀਣੀ ਆ ਠੀਕ ਹੈ ਜੀ ਕੱਟਣੀ ਤਾਂ ਆਪਾਂ ਗੱਡੀ ਮੋੜਦੀ ਆ ਮੜ ਜੀ ਆਪਾਂ ਕੱਟਣੀ ਨਹੀਂ ਹੈਗੀ ਆਪਣੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਉਹ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਿਆ ਵਾ ਸੱਚ ਜਾਣੀ ਮੇਰੀ ਜ਼ਿੰਦਗੀ ਦਾ ਕਲਾ ਹੀ ਵਰਤਦੀ ਆ ਵੀਰੇ ਚਾਹੇ ਕੋਈ ਯਕੀਨ ਕਰੇ ਚਾਹੇ ਨਾ ਕਰੇ
ਪਰ ਮਹਾਰਾਜ ਦੀ ਇੰਨੀ ਕਿਰਪਾ ਆਪਾਂ ਤਾਂ ਜ਼ਿੰਦਗੀ ਨੂੰ ਜੀਣਾ ਕਿਉਂਕਿ ਸੰਗਤ ਦੇ ਆਸਰੇ ਤੁਰੇ ਫਿਰਦੇ ਆ ਆਪਾਂ ਤੇ ਜਦੋਂ ਗੁੱਗੀ ਤੂੰ ਠੀਕ ਹੋ ਕੇ ਘਰੇ ਲੋਕ ਬਹੁਤ ਪਿਆਰ ਕਰਦੇ ਜੀ ਲੋਕ ਬਹੁਤ ਤਰ੍ਹਾਂ ਦੇ ਹੁੰਦੇ ਲੋਕ ਮੈਂ ਤਾਂ ਕਹਿੰਦਾ ਜੀ ਲੋਕ ਸਾਰੇ ਇੱਥੇ ਬਹੁਤ ਚੰਗੇ ਇਨਸਾਨ ਨੇ ਮੈਂ ਜਿੰਨਾ ਦੇਖਿਆ ਜੀ ਮੈਂ ਤੁਹਾਨੂੰ ਗੱਲ ਕਹਾਂ ਗੁੱਸਾ ਨਾ ਕਰਿਓ ਬਠਿੰਡੇ ਇੰਨੇ ਲੋਕ ਨਾ ਚੰਗੇ ਨੀ ਹੈਗੇ ਜਿੱਥੇ ਮੇਰੇ ਜਿੰਨੇ ਮੈਨੂੰ ਇੱਥੇ ਇਹਨੇ ਇੱਥੇ ਚੰਗੇ ਮਿਲੇ ਜੀ ਇੱਥੇ ਲੋਕਾਂ ਦਾ ਮਿਲ ਵਰਤਨ ਦੇਖ ਕੇ ਮੈਂ ਬਹੁਤ ਖੁਸ਼ ਹੋਇਆ ਜੀ ਦੇਖ ਕੇ ਹੀ ਪਹਿਲਾਂ ਹੀ ਪਹਿਲੀ ਮਣੀ ਪਾ ਜਾਂਦੇ ਨੇ ਇਨਸਾਨ ਇੱਥੋਂ ਦੇ ਬਹੁਤ ਵਧੀਆ ਜੀ ਫਿਰ ਬੰਦ ਕਰ ਲਈ ਦੋ ਵਾਰੀ ਬੰਦ ਕਰ ਲਈ ਗੱਡੀ ਥੋੜੀ ਪਿੱਛੇ ਕਰ ਲਈਏ ਮੈਨੂੰ ਲੱਗਦਾ ਗੱਡੀ ਨਿਕਲ ਗਈ ਨਿਕਲ ਗਈ ਨਿਕਲ ਗਈ ਨਿਕਲ ਗਈ ਬਿਲਕੁਲ ਗੋਗੀ ਠੀਕ ਹੋ ਬਸ ਮੇਰਾ ਭਾਈ ਬਣ ਕੇ ਜਿੰਦਗੀ ਨੂੰ ਆਪਣੀ ਨੂੰ ਚੜ੍ਹਦੀ ਕਲਾ ਦੇ ਵਿੱਚ ਜੀ ਆ ਦੇਖ ਆ ਵੀ ਬੰਦਾ ਬਿਮਾਰ ਆ ਗੋਗੀ ਆ ਵੀ ਆਪਾਂ ਰਿਕਵਰ ਕਰਨਾ ਚੱਕਣਾ ਇਹ ਵੀ ਆਸ਼ਰਮ ਚ ਲੈ ਕੇ ਜਾਣਾ ਇਹ ਏਦਾਂ ਦੇ ਦੋ ਬੰਦੇ ਨੇ ਪਟਿਆਲੇ ਚ ਆਪਣੇ ਇੱਕ ਇਹ ਆ ਵੀਰ ਇੱਕ ਹੋਰ ਆ ਬਹੁਤ ਮੋਟਾ ਜਾ ਭਾਸੂ ਚੁੰਗੀ ਤੇ ਫਿਰਦਾ ਹੁੰਦਾ ਸੰਗਤ ਸਾਰੀ ਜਾਣਦੀ ਹੋਊਗੀ ਇਹ ਦੋਨੇ ਬੰਦੇ ਆਪਾਂ ਕਵਰ ਕਰਨੇ ਨੇ ਬੜੀ ਜਲਦੀ ਤੁਸੀਂ ਮੈਨੂੰ ਨਾਲ ਲੈ ਜਿਓ ਮੈਂ ਤੁਹਾਡੇ ਨਾਲ ਸਾਥ ਦੇਣ ਨੂੰ ਤਿਆਰ ਆ ਜੀ ਹੁਣ ਮੈਂ ਤੈਨੂੰ ਵੀਡੀਓ ਦਿਖਾਈ ਦਿੱਤੀ ਉਹ ਬਾਬੇ ਦੇਖ ਲੈ ਕਿੰਨਾ ਕੁੱਟ ਰਹੇ ਦੇ ਵਿੱਚ ਬਹੁਤ ਜ਼ੋਰ ਮਾਰੇ ਸੀ ਜੀ ਕੀ ਕਹੋਗੇ ਇਹ ਜੇ ਬੰਦਿਆਂ ਲਈ ਲਾਣਤ ਆ ਜੀ ਲੱਖ ਲਾਣਤ ਆ ਜੀ ਜਿਹੜੇ ਬੱਚੇ ਨੂੰ 12 ਸਾਲ ਦੇ ਨੂੰ ਕੁੱਟ ਰਹੇ ਨੇ ਕੱਲ ਤੋਂ ਵੀ ਸ਼ਾਦ ਵਰਤ ਨਹੀਂ ਸਕਦੇ ਕਰ ਲਿਆ ਆਪਾਂ ਕੱਲ ਲਾਣਤ ਆ ਜੀ ਸਾਰੀ ਬਿਲਕੁਲ ਬਿਲਕੁਲ ਠੀਕ ਆ ਸੰਗਤ ਜੀ ਅੱਗੇ ਜਾ ਕੇ ਅਸੀਂ ਵੀਡੀਓ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਫੇਰ ਦੁਬਾਰਾ ਇੱਕ ਦੋ ਸਮਾਨ ਨੇ ਉਹ ਲੈ ਲਈਏ ਜੀ ਔਰ ਗੋਗੀ ਗੀਤਕਾਰ ਗੋਗੀ ਵੀਰੇ ਇੱਕ ਗੱਲ ਦੱਸੀ ਸੰਗਤ ਨੂੰ ਸੱਚ ਸੱਚ ਹੁਣ ਆਪਾਂ ਨੂੰ ਕਿੰਨੇ ਬੰਦੇ ਮਿਲੇ ਨੇ ਤੇ ਤੈਨੂੰ ਕਿੰਨੇ ਜਾਣੇ ਜਾਣਦੇ ਸੀ ਵੀਰੇ ਮੈਨੂੰ ਇਹਨਾਂ ਚੋਂ ਜੀ ਕੋਈ ਵੀ ਨਹੀਂ ਜਾਣਦਾ ਸੀ ਪਰ ਤੁਹਾਡੇ ਕਰਕੇ ਪੂਰੀ ਜਾਣ ਬਣੀ ਪਛਾਣ ਬਣੀ ਸਾਰਿਆਂ ਨੇ ਇੱਜ਼ਤ ਕੀਤੀ ਮੇਰੀ ਵਧੀਆ ਜੀ ਇਹਨਾਂ ਦਾ ਜੀ ਕੋਈ ਬਠਿੰਡੇ ਦੇ ਵਿੱਚ ਨਹੀਂ ਇੱਜ਼ਤ ਕਰਦਾ ਜੀ ਨੇ ਇੱਥੇ ਇੱਜ਼ਤ ਕੀਤੀ ਮੈਂ ਸੱਚ ਸੱਚ ਮੇਰੇ ਦਿਲੋਂ ਗੱਲ ਕਹਿੰਦਾ ਤੁਹਾਡੇ ਕਰਕੇ ਹੋਇਆ ਜੀ ਇਹ ਨਹੀਂ ਲਾਡੋ ਮੇਰੇ ਕਰਕੇ ਨਹੀਂ ਹੋਇਆ ਗੁਰੂ ਸਾਹਿਬ ਕਰਕੇ ਹਾਂ ਸੰਗਤ ਕਰਕੇ ਜੀ ਸੰਗਤ ਨੇ ਮਿਹਰ ਕੀਤੀ ਆਪਣੇ ਤੇ ਉਹਦਾ ਹੀ ਉਵੇਂ ਹੁੰਦਾ ਜੀ ਬਿਲਕੁਲ ਹੁਣ ਤੁਹਾਨੂੰ ਦੇਖ ਲਓ 3-4 ਜਣੇ ਤਾਂ ਤੁਹਾਨੂੰ ਵੱਖ ਵੱਖ ਥਾਂ ਤੇ ਮਿਲੇ ਨੇ ਇੱਕ ਵੀਰਾ ਗੁਰਦਾਸਪੁਰ ਦਾ ਪਰ ਉਹਨਾਂ ਨੇ ਤੁਹਾਨੂੰ ਕਿਹਾ ਵੀ ਇਹ ਸਿੰਗਰ ਤਾਂ ਨਹੀਂ ਵੀਰ ਚਲੋ ਤੁਸੀਂ ਗੀਤਕਾਰ ਹੋ ਚਲੋ ਕਈ ਵਾਰੀ ਐਂ ਬੰਦਾ ਕਹਿੰਦਾ ਹੁੰਦਾ ਨਾ ਭੁਲੇਖੇ ਨਾਲ ਹੁਣ ਆਪਾਂ ਨੇ ਖਾਣਾ ਵੀ ਸੀਗਾ ਕੁਛ ਪਰ ਉਹ ਸੰਸਥਾ ਦੇ ਵਿੱਚ ਵੀਰ ਆਪਣੇ ਕੋਲੇ ਖੰਨੇ ਤੋਂ ਆਏ ਬੈਠੇ ਨੇ ਮਲੋਹ ਤੋਂ ਉਹ ਆਪਾਂ ਨੂੰ ਫੋਨ ਇੰਨੀ ਤੇਜ਼ੀ ਨਾਲ ਕਰ ਰਹੇ ਨੇ ਵੀ ਅਸੀਂ ਜਾਣਾ ਸਾਨੂੰ ਮਿਲੋ ਆ ਕੇ 5 ਮਿੰਟ ਲਈ ਹੁਣ ਤਾਂ ਕਰਕੇ ਆਪਾਂ ਨੂੰ ਜਾਣਾ ਪੈਣਾ ਆਪਾਂ ਪ੍ਰਸ਼ਾਦਾ ਹੀ ਛਕਾਂਗੇ ਸੰਸਥਾ 'ਚ ਠੀਕ ਹੈ ਕੱਲ ਨੂੰ ਫੇਰ ਛਕ ਜਾਏ ਕੁਛ ਆ ਕੇ ਗੋਲ ਗੱਪੇ ਖਾ ਲਈ ਮੇਰੀ ਜਾਨ ਆ ਹਾਂ ਕੀ ਖਾਏਂਗੇ ਹੋਰ ਕੁਛ ਵੀ ਨਹੀਂ ਬਸ ਪ੍ਰਸ਼ਾਦਾ ਛਕ ਲੈਂਦੇ ਜਾ ਕੇ ਬਸ ਠੀਕ ਹੈ ਫਿਰ ਹੋਰ ਦੱਸ ਗੋਗੀ ਵੀਰੇ ਬਸ ਜੀ ਧੰਨਵਾਦ ਜੀ ਆਪਾਂ ਭੀੜ 'ਚੋਂ ਨਿਕਲ ਕੇ ਮੇਰੀ ਵੀ ਬਣਾਉਂਦੇ ਹਾਂ ਵੀਡੀਓ ਯਾਰ ਨਾਲ ਤੇਰੇ ਨਾਲ ਮੇਰੀ ਵੀ ਚੜ੍ਹਾਈ ਹੋ ਜੂਗੀ ਯਾਰ ਮੈਂ ਦਿਲੋਂ ਧੰਨਵਾਦ ਕਰਦਾ ਕੁਛ ਵੀ ਹੈ ਜੀ ਇੱਥੇ ਜੀ ਮੈਂ ਭਾਵਾਂ ਦੀ ਮੈਨੂੰ ਭਾਵਾਂ ਦੀ ਉਹਦੇ ਘਰ ਦੀ ਯਾਦ ਆਉਂਦੀ ਉਹਦੇ ਛੋਟੇ ਭਰਾ ਦੀ ਯਾਦ ਆਉਂਦੀ ਹੈ ਜੀ ਪਰ ਮੈਂ ਤੁਹਾਨੂੰ ਵੀ ਨਹੀਂ ਛੱਡ ਸਕਦਾ ਜੀ ਇੱਕ ਹਾਲਤ ਦੇ ਵਿੱਚ ਮੈਂ ਜੇ ਬਿਆਨ ਕਰਾਂਦਾ ਜੀ ਬਾਜੀ ਬਾ ਬਹੁਤ ਸ਼ੁਕਰਾਨਾ ਵੀਰੇ ਦਿਲਾਵਰ ਸਿੰਘ ਗੋਗੀ ਤੇਰਾ ਜਿਹੜਾ ਦਿਲ ਕਰਦਾ ਉਹ ਸਭ ਤੋਂ ਮੰਗ ਤੂੰ ਵੀਰੇ ਖਾਣਾ ਕੁਛ ਇੱਕ ਮਿੰਟ ਆਪਾਂ ਫੋਨ ਚੱਕ ਲਈਏ ਗੋਗੀ ਮਾੜਾ ਜਿਹਾ ਫੋਨ ਹੈਲੋ ਕੱਟ ਗਿਆ ਔਰ ਆਪਾਂ ਯਾਰ ਸੂਟ ਫੜਾਉਣਾ ਤੀ ਗੋਗੀ ਹੁਣ ਤਾਂ ਫਿਰ ਫੜਾਵਾਂਗੇ ਸੂਟ ਭੂਆ ਜੀ ਕੇ ਘਰੇ ਹੁਣ ਸੰਗਤ ਡੀਕ ਰਹੀ ਆ ਆਪਾਂ ਨੂੰ ਸੰਸਥਾ ਦੇ ਵਿੱਚ ਵਾਹਿਗੁਰੂ ਸੱਚਾ ਪਾਤਸ਼ਾਹ ਲਓ ਜੀ ਅਸੀਂ ਤੁਰ ਪਏ ਜੀ ਹੁਣ ਪਟਿਆਲੇ ਭਾਸੋ ਚੁੱਗੀ ਤੋਂ ਉਹ ਵੀਰੇ ਹੁਣੀ ਵੇਟ ਕਰ ਰਹੇ ਨੇ ਜੀ ਵੈਸੇ ਅਸੀਂ ਮਾਫ਼ੀ ਮੰਗਦੇ ਹਾਂ ਸੰਗਤ ਤੋਂ ਨਾ ਤਾਂ ਸਾਡੇ ਬੈਲਟ ਲੱਗੀ ਹੋਈ ਆ ਜੀ ਅਤੇ ਇੱਕ ਅਸੀਂ ਡਰਾਈਵ ਕਰਦੇ ਹੋਏ ਇਹ ਵੀਡੀਓ ਬਣਾ ਰਹੇ ਹਾਂ ਸਾਨੂੰ ਮਾਫ਼ ਕਰ ਦਿਓ ਮਾਇੰਡ ਨਾ ਕੋਈ ਵੀ ਵੀਰ ਭਰਾ ਕਰਿਓ ਇਹ ਅਸੀਂ ਬਾਹਲੀ ਭਜਾਉਂਦੇ ਨਹੀਂ ਜੀ ਕਦੇ ਵੀ ਗੱਡੀ ਇੱਕ ਤਾਂ ਸਾਡੀ ਇਹ ਗਲਤੀ ਆ ਚਲੋ ਅਸੀਂ ਸੰਗਤ ਤੋਂ ਗਲਤੀ ਮੰਨਦੇ ਹਾਂ ਵੀ ਅਸੀਂ ਬੈਲਟ ਨਹੀਂ ਲਾਈ
ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਆ ਸਾਡੇ 'ਤੇ, ਸਾਨੂੰ ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਮਾਫ਼ੀ ਮੰਗਦੇ ਹਾਂ, ਉਹ ਬਿਲਕੁਲ ਨੇੜੇ ਹੀ ਆ ਤਾਂ ਕਰਕੇ ਅਸੀਂ ਲਾਉਣੀ ਭੁੱਲ ਗਏ। ਉਸ ਤੋਂ ਬਾਅਦ ਜੀ ਡਰਾਈਵਿੰਗ ਕਰਦੇ ਵੇਲੇ ਕਦੇ ਵੀ ਵੀਡੀਓ ਨਹੀਂ ਬਣਾਉਣੀ ਚਾਹੀਦੀ, ਅਸੀਂ ਇਹ ਗੱਲ ਮੰਨਦੇ ਹਾਂ, ਪਰ ਅਸੀਂ ਸਿਰਫ 30 ਦੀ ਸਪੀਡ 'ਤੇ ਗੱਡੀ ਆ ਜੀ ਇਹ, ਅਤੇ ਇੱਕ ਗੋਗੀ ਨਾਲ ਫਿਰ ਹੁਣ ਖੁਸ਼ ਆ ਗੋਗੀ ਤਾਂ ਕਰਕੇ ਬਣਾਉਣੀ ਪਈ। ਇਹ ਉੱਥੇ ਸੰਸਥਾ ਦੇ ਵਿੱਚ ਕਈ ਵਾਰੀ ਟੈਨਸ਼ਨ ਜੀ 'ਚ ਹੁੰਦਾ ਤਾਂ ਕਰਕੇ ਉਹ ਵੀਡੀਓ ਨਹੀਂ ਬਣਦੀ ਉੱਦਾਂ ਦੀ। ਸੰਗਤ ਬਹੁਤ ਮੰਗਦੀ ਆ ਵੀ ਭਾਈ ਬੱਚਿਆਂ ਦੀ ਵੀਰਾਂ ਦੀ ਵੀਡੀਓ ਬਣਾ ਬਣਾ ਕੇ ਪਾਇਆ ਕਰੋ, ਔਰ ਅਸੀਂ ਬੜੀ ਹੌਲੀ ਹੌਲੀ ਜਾ ਰਹੇ ਹਾਂ ਜੀ। ਗੁਰੂ ਸਾਹਿਬ ਮਿਹਰ ਕਰਨ, ਸਾਡੀ ਬੇਨਤੀ ਹੈ ਸੰਗਤ ਅੱਗੇ, ਪਟਿਆਲੇ ਤੋਂ ਭਾਦਸੋ ਰੋਡ ਲਚਕਾਣੀ ਪਿੰਡ ਜ਼ਰੂਰ ਤੁਸੀਂ ਆਉਂਦੇ ਜਾਂਦੇ ਮਿਲ ਕੇ ਜਾਇਆ ਕਰੋ ਸਾਨੂੰ, ਔਰ ਕਿਉਂਕਿ ਤੁਹਾਡੇ ਆਉਣ ਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ। ਜਦੋਂ ਤੁਸੀਂ ਆਉਂਦੇ ਹੋ ਤਾਂ ਸਾਡੇ ਲਈ ਤੁਸੀਂ ਸੱਚ ਜਾਣੇ ਹੋ, ਅਸੀਂ ਇੰਨੇ ਕੁ ਰੀਚਾਰਜ ਹੋ ਜਾਂਦੇ ਹਾਂ, ਐਨਰਜੀ ਆ ਜਾਂਦੀ ਆ ਵੀ ਭਾਈ ਸੰਗਤ ਮਿਲਣ ਆਈ ਹੈ, ਅਸੀਂ ਹੋਰ ਉਤਸ਼ਾਹਿਤ ਹੁੰਦੇ ਹਾਂ, ਹੋਰ ਪ੍ਰਭਾਵਿਤ ਹੁੰਦੇ ਹਾਂ। ਤੁਸੀਂ ਦੇਖੋ ਆਪਾਂ ਬਾਬੇ ਤੋਂ ਜਿਹੜੇ ਬੱਚੇ ਛਡਾਏ ਨੇ ਉਹ ਵੀ ਆਪਾਂ ਇਸੇ ਹਿੰਮਤ ਦਾ ਹੀ ਨਤੀਜਾ, ਜਿਹੜੀਆਂ ਤੁਸੀਂ ਸਾਨੂੰ ਭਾਈ ਆ ਕੇ ਦਵਾਵਾਂ ਦਿੰਦੇ ਹੋ, ਹੱਲਾਸ਼ੇਰੀ ਦਿੰਦੇ ਹੋ, ਉਹ ਆਹੀ ਹਿੰਮਤ ਦਾ ਨਤੀਜਾ ਜੀ, ਉਹ ਆਹੀ ਕਾਰਨ ਨੇ ਅਸੀਂ ਜਿਹੜਾ ਇਹ ਕਾਰਜ ਕਰਨ 'ਚ ਕਾਮਯਾਬ ਹੁੰਦੇ ਹਾਂ ਜਦੋਂ ਸੰਗਤ ਸਾਡੇ ਕੋਲ ਆਉਂਦੀ ਹੈ ਜੀ। ਬਹੁਤ ਸ਼ੁਕਰਾਨਾ ਸਾਰੇ ਭੈਣ ਭਰਾਵਾਂ ਦਾ, ਤੁਸੀਂ ਸੰਡੇ ਵਾਲੇ ਦਿਨ ਅਸੀਂ ਇੱਕ ਦਿਨ ਰੱਖਿਆ ਵਾ ਜੀ, ਹੁੰਦੇ ਅਸੀਂ ਸਾਰੇ ਦਿਨ ਇੱਥੇ ਹੀ ਹਾਂ, ਪਰ ਕਈ ਵਾਰੀ ਜਿਵੇਂ ਕੱਲ੍ਹ ਬਾਬੇ ਵਾਲਾ ਕੇਸ ਸੀਗਾ ਉੱਥੇ ਚੱਲ ਗਏ, ਡੇਰੇ 'ਚ ਰੇਡ ਮਾਰੀ ਸੀ, ਇੱਦਾਂ ਹੀ ਕਦੇ ਕਿਸੇ ਨੂੰ ਲੈਣ ਜਾਣਾ ਤਾਂ ਕਰਕੇ ਬਾਹਰ ਅੰਦਰ ਹੁੰਦੇ ਹਾਂ, ਕਈ ਵਾਰੀ ਪਰਿਵਾਰਕ ਮਜਬੂਰੀ ਕੋਈ ਸਮਾਨ ਲੈਣਾ, ਵੈਸੇ ਹੁੰਦੇ ਅਸੀਂ ਇੱਥੇ ਹਾਂ, ਪਰ ਇੱਕ ਸੰਡੇ ਵਾਲਾ ਦਿਨ ਇੱਦਾਂ ਦਾ ਜੀ ਜਿਹੜੇ ਦਿਨ ਅਸੀਂ ਕਿਤੇ ਵੀ ਨਹੀਂ ਜਾਂਦੇ ਜੀ, ਕਿਉਂਕਿ ਸੰਗਤ ਇੰਨੀ ਆਸ ਕਰਕੇ ਆਉਂਦੀ ਹੈ। ਮਹਾਰਾਜ ਨੇ ਸਾਨੂੰ ਉਸ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਡੀ ਸਾਡੇ 'ਤੇ ਕਿਰਪਾ ਕੀਤੀ ਆ ਵੀ ਸਾਡੇ ਨਾਲ ਭੈਣ ਭਰਾ ਫੋਟੋ ਖਿੱਚਣ ਲਈ ਆਉਂਦੇ ਨੇ, ਅਤੇ ਅਸੀਂ ਫਿਰ ਉਹਨਾਂ ਨੂੰ ਮਿਲਣ ਲਈ ਬੈਠਦੇ ਹਾਂ ਜੀ, ਜਾਂਦੇ ਨਹੀਂ ਕਿਤੇ ਵੀ ਜੀ। ਔਰ ਇਸ ਵਾਰੀ ਸਾਡੀ ਬੇਨਤੀ ਆ ਸਾਰੇ ਭੈਣ ਭਰਾ ਗੋਗੀ ਨਾਲ ਵੀ ਫੋਟੋਆਂ ਖਿੱਚਿਓ ਜੀ ਆ ਕੇ, ਜਿਹੜਾ ਬੰਦੇ ਭੈਣ ਭਰਾ ਸਾਡੇ ਨਾਲ ਫੋਟੋ ਖਿੱਚਣਗੇ ਗੋਗੀ ਨਾਲ ਵੀ ਜ਼ਰੂਰ ਖਿੱਚਿਓ ਜੀ, ਤਾਂ ਜੋ ਸਾਡਾ ਹੌਸਲਾ ਵਧੇ। ਬਹੁਤ ਸ਼ੁਕਰਾਨਾ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਭੈਣ ਭਰਾਵਾਂ 'ਤੇ। ਅਤੇ ਅਸੀਂ ਬਾਬੇ ਵਾਲੀ ਗੱਲ ਦੱਸਣਾ ਚਾਹੁੰਦੇ ਹਾਂ, ਹੋ ਸਕਦਾ ਅਸੀਂ ਇਹ ਵੀਡੀਓ 2-4 ਦਿਨ ਲੇਟ ਪਾਈਏ, ਬਾਬੇ 'ਤੇ ਪਰਚਾ ਹੋ ਚੁੱਕਿਆ ਜੀ, ਦੋਨੇ ਬਾਬੇ ਉਹ ਪਖੰਡੀ ਸਾਧ ਅੱਜ ਜੇਲ੍ਹ ਦੀ ਹਵਾ ਖਾਣਗੇ ਜੀ, ਸਾਡੀ ਆਪਣੀ ਗਵਾਹੀ ਆ, ਠੋਕ ਕੇ ਆਪਾਂ ਗਵਾਹੀ ਦੇਵਾਂਗੇ ਪੂਰੀ ਐਨ ਤਕੜੇ ਹੋ ਕੇ, ਅਤੇ ਜਿਹੜੀ ਉਹਨਾਂ ਬਾਬਿਆਂ ਨੂੰ ਪਖੰਡੀ ਸਾਧਾਂ ਨੂੰ ਆਪਾਂ ਸਜ਼ਾ ਕਰਾਉਣੀ ਆ ਜਿਹੜਾ ਉਹਨਾਂ ਨੇ ਸਾਡੇ ਧੀਆਂ ਭੈਣਾਂ ਨੂੰ ਬੱਚਿਆਂ ਦੇ ਉੱਪਰ ਤਸ਼ੱਦਦ ਕੀਤਾ ਜੀ। ਧੰਨਵਾਦ ਜੀ, ਬਾਕੀ ਅਸੀਂ ਸੰਸਥਾ ਜਾ ਕੇ ਕਿੱਦਾਂ ਹੋਰ ਜਾ ਕੇ ਸਾਰਾ ਜਿਹੜਾ ਪਰਿਵਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਠੀਕ ਆ ਗੋਗੀ? ਹਾਂਜੀ ਜੀ, ਹਾਂਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਸਾਰਾ ਕੁਝ ਸੱਚ ਸੀ ਜੀ। ਹਾਏ ਹਾਏ, ਹੋਰ ਕੋਈ ਗੱਲਬਾਤ ਗੋਗੀ? ਬਸ ਜੀ, ਤੁਹਾਡਾ ਬੋਲ ਮੇਰੇ ਕੰਨਾਂ 'ਚ ਗੂੰਜਦੇ ਰਹਿੰਦੇ, ਮੈਂ ਤੁਹਾਨੂੰ ਬਹੁਤ ਯਾਦ ਕਰਦਾ ਜੀ, ਬਹੁਤ ਮਿਸ ਕਰਦਾ ਤੁਹਾਨੂੰ ਜਦੋਂ ਤੁਸੀਂ ਨਹੀਂ ਹੁੰਦੇ ਜੀ, ਬਸ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ। ਬਹੁਤ ਮਿਸ ਕਰਦਾ ਤੁਹਾਨੂੰ, ਜਦੋਂ ਤੁਸੀਂ ਆਏ ਨੇ ਮੇਰੇ ਚਿਹਰੇ 'ਤੇ ਰੌਣਕ ਆ ਜਾਂਦੀ ਹੈ ਜੀ, ਇੱਕ ਅਲੱਗ ਤਰ੍ਹਾਂ ਇੱਕ ਅੰਦਰੋਂ ਖੁਸ਼ੀ ਹੁੰਦੀ ਆ, ਕਿਸੇ ਕੋਈ ਮਜ਼ਾਕ ਨਹੀਂ ਬਣਦਾ ਜੀ, ਪਰ ਉਹ ਗੱਲ ਇੱਕ ਇੱਕ ਦਿਲ ਦੀ ਜਿਵੇਂ ਹੁੰਦੀ ਹੈ ਨਾ ਤੁਹਾਡੇ ਕੋਲ, ਮੈਂ ਇੱਕ ਆਪਾਂ ਇੱਕ ਬੰਦੇ ਇਨਸਾਨ ਕੋਲ ਹੀ ਕਹਿ ਸਕਦੇ ਦਿਲ ਦੀ ਜੀ ਜੀ ਜੀ, ਔਰ ਤੁਸੀਂ ਉਹ ਇਨਸਾਨ ਹੋ ਜੀ ਜਿਹਦੇ ਕੋਲ ਮੈਂ ਦਿਲ ਦੀ ਗੱਲ ਕਹਿਣੀ ਸੀ। ਬਸ ਬਹੁਤ ਧੰਨਵਾਦ ਲਾਡੋ, ਬਹੁਤ ਨਹੀਂ ਕਹਿਣਾ ਸੀਗਾ ਜੀ, ਤੇ ਮਜ਼ਾਕ ਤਾਂ ਕੋਈ ਨਹੀਂ ਹੈਗਾ ਵੀ ਤੂੰ ਹੁਣ ਮੇਰਾ ਭਾਈ ਬਣ ਕੇ ਹੁਣ ਤੂੰ ਹੋ ਗਿਆ ਠੀਕ ਪਹਿਲਾਂ ਨਾਲੋਂ, ਹੁਣ ਤੂੰ ਇੱਕ ਨਾ ਸੰਸਥਾ ਦੇ ਉੱਪਰ ਆਸ਼ਰਮ ਦੇ ਉੱਪਰ ਆਪਣੇ ਤੇ ਸਾਰਾ ਗੀਤ ਲਿਖ, ਇੱਕ ਤੇ ਗੀਤ ਲਿਖ ਧਾਰਮਿਕ, ਜਾ ਕਾਪੀ ਪਹਿਲਾਂ ਲੈ ਲਈ ਵਧੀਆ ਧਾਰਮਿਕ ਜਾ ਗੀਤ ਲਿਖ, ਫਿਰ ਮੈਨੂੰ ਸੁਣਾਈ, ਜੇ ਆਪਾਂ ਨੇ ਓਕੇ ਕਰਤਾ ਫਿਰ ਆਪਾਂ ਉਹ ਵੀਡੀਓ ਦੇ ਵਿੱਚ ਰਿਕਾਰਡ ਕਰਕੇ ਤੇਰਾ ਪਾਵਾਂਗੇ, ਜੇ ਸੰਗਤ ਨੇ ਕਹਿਤਾ ਵੀ ਇਹ ਧਾਰਮਿਕ ਗੀਤ ਰਿਕਾਰਡ ਹੋਣ ਵਾਲਾ ਜੀ, ਫਿਰ ਆਪਾਂ ਉਹਨੂੰ ਕਿਸੇ ਵੀਰ ਨੂੰ ਕਹਿ ਕੇ ਗਵਾ ਕੇ ਉਹਨੂੰ ਰਿਕਾਰਡ ਕਰ ਦਾਂਗੇ। ਤੂੰ ਲਿਖ ਕੋਈ ਤਕੜਾ ਜਿਹਾ ਗੀਤ ਵੀਰੇ ਸੰਸਥਾ ਦੇ ਉੱਪਰ, ਲਿਖ ਫਿਰ ਵਧੀਆ ਜਿਹਾ ਕੋਈ ਧਾਰਮਿਕ ਗੀਤ ਸੰਸਥਾ ਤੋਂ ਪਹਿਲਾਂ। ਤੂੰ ਛੋਟੇ ਸਾਹਿਬਜ਼ਾਦਿਆਂ ਤੇ ਯਾਰ ਵੱਡੇ ਸਾਹਿਬਜ਼ਾਦਿਆਂ ਤੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰ ਵਾਲਿਆਂ ਤੇ, ਉੱਦਾਂ ਦੇ ਮਹਾਨ ਸ਼ਖਸੀਅਤਾਂ ਤੇ ਪਹਿਲਾਂ ਗਾਣਾ ਲਿਖੀ, ਸੰਸਥਾ ਤੇ ਬਾਅਦ ਚੋਂ ਲਿਖੀ। ਠੀਕ ਹੈ ਲਾਡੋ? ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਸੰਗਤ ਜੀ, ਫਿਰ ਠੀਕ ਹੈ ਜੀ, ਅਸੀਂ ਹੁਣ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਈ ਗੱਡੀ ਚਲਾ ਲੈਣਾ ਵੀਰੇ ਤੂੰ? ਹਾਂਜੀ ਚਲਾ ਲੈਣਾ। ਪੱਕੀ ਗੱਲ? ਲੈ ਕੱਲ ਨੂੰ ਫਿਰ ਤੇ ਤੂੰ ਗੱਡੀ ਚਲਵਾ ਕੇ ਦੇਖਾਂਗੇ। ਠੀਕ ਹੈ, ਠੀਕ ਹੈ ਜੀ, ਬਸ ਠੀਕ ਹੈ। ਕਿਉਂਕਿ ਆਹ ਕੌਣ ਨੇ ਜਿਹਨਾਂ ਦੀ ਫੋਟੋ ਪਈ ਆ ਉਰੇ? ਬਾਬਾ ਜੀ ਨੇ, ਉਹ ਜਿਹਨਾਂ ਦੀ ਫੋਟੋ ਉੱਥੇ ਲੱਗੀ ਹੋਈ ਸੰਸਥਾ ਤੇ ਜੀ। ਭਗਤ ਪੂਰਨ ਸਿੰਘ ਜੀ? ਭਗਤ ਪੂਰਨ ਸਿੰਘ ਜੀ ਨੇ ਜੀ। ਚੱਕੀ ਕਿਤਾਬਾਂ? ਦੋਨੇ ਕਿਤਾਬਾਂ ਚੱਕ ਵੀਰੇ। ਸੰਗਤ ਭਗਤ ਪੂਰਨ ਸਿੰਘ ਜੀ ਨੂੰ ਤਾਂ ਜਾਣਦੇ ਨੇ ਜੀ, ਜਿਹੜੀ ਨੀਚੇ ਵਾਲੀ ਕਿਤਾਬ ਉਹਨਾਂ ਨੂੰ ਨਹੀਂ ਜਾਣਦੇ ਮੈਨੂੰ ਲੱਗਦਾ। ਕਰੀ ਗੋਗੀ ਤੈਨੂੰ? ਇਹ ਨੇ ਜੀ ਅਬਦੁਲ ਸਤਾਰ ਈਦੀ ਫਾਊਂਡੇਸ਼ਨ ਪਾਕਿਸਤਾਨ, ਇਹਨਾਂ ਬਾਰੇ ਜ਼ਰੂਰ ਤੁਸੀਂ ਪੜ੍ਹਿਓ। ਇਹ ਅਸੀਂ ਦੋਨੇ ਕਿਤਾਬਾਂ ਨਾਲ ਤਾਰ ਰੱਖਦੇ ਹਾਂ ਤਾਂ ਜੋ ਸਾਨੂੰ ਇਹਨਾਂ ਤੋਂ ਕੁਝ ਸਿੱਖਣ ਲਈ ਕੋਈ ਨਾ ਕੋਈ ਸਾਨੂੰ ਜ਼ਿੰਦਗੀ ਦੀ ਜਾਂਚ ਔਰ ਸੱਚਾਈ 'ਤੇ ਚੱਲਣ ਦੀ ਪ੍ਰੇਰਨਾ ਮਿਲਦੀ ਰਹੇ। ਕਿਤਾਬਾਂ ਅਸੀਂ ਗੱਡੀ 'ਚ ਤਾਂ ਰੱਖਦੇ ਹਾਂ। ਇਹ ਦੋਨੇ ਉਹ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਦੁਨੀਆ ਅੱਜ ਵੀ ਸਲਾਮ ਕਰਦੀ ਆ ਵੀ ਭਾਈ ਵਾਕਈ ਤੁਸੀਂ ਜੇ ਕਾਰਜ ਕੀਤਾ ਤੀ ਤਾਂ ਬੜੀ ਇਮਾਨਦਾਰੀ ਨਾਲ ਕੀਤਾ ਤੀ। ਉਹ ਮਹਾਰਾਜ ਸਾਡੇ 'ਤੇ ਮਿਹਰ ਕਰਨ, ਸਾਨੂੰ ਇੱਦਾਂ ਦੀਆਂ ਸ਼ਖਸੀਅਤਾਂ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਰਸਤਿਆਂ ਦੇ ਉੱਪਰ ਸਾਨੂੰ ਚੱਲਣ ਦੀ
ਜਿਹੜੀ ਜਾਂਚ ਗੁਰੂ ਸਾਹਿਬ ਤੋਂ ਮਿਲਦੀ ਆ ਸੱਚ ਦੇ ਰਸਤੇ 'ਤੇ, ਗੁਰੂ ਸਾਹਿਬ ਤੋਂ ਸਾਨੂੰ ਜਾਂਚ ਮਿਲਦੀ ਆ ਜਿਹੜੇ ਇੱਦਾਂ ਦੇ ਲੋੜਵੰਦ ਵੀਰਾਂ ਦੇ ਨਾਲ ਖੜਨ ਦੀ, ਗੁਰੂ ਸਾਹਿਬ ਸਾਡੇ 'ਤੇ ਮਿਹਰ ਕਰਦੇ ਨੇ, ਗੁਰੂ ਸਾਹਿਬ ਇਹ ਸਾਰਾ ਕਾਰਜ ਕਰਾਉਂਦੇ ਨੇ ਜੀ ਆਪਣੇ ਆਪ ਜਿਹੜੀ ਮਿਹਰ ਕਰਕੇ ਸ਼ਹੀਦ ਸਿੰਘਾਂ ਦਾ ਪਹਿਰਾ ਲਾ ਕੇ, ਔਰ ਕਲਾ ਹੀ ਵਰਤਦੀ ਆ ਸਾਡੀ ਜ਼ਿੰਦਗੀ 'ਚ। ਇੱਕ ਵੀਰ ਆਪਣੇ ਘਰ ਨਰਕ ਭਰੀ ਜ਼ਿੰਦਗੀ ਕੱਟਦਾ ਹੁੰਦਾ ਔਰ ਸਾਡੇ ਕੋਲ ਆ ਕੇ ਉਹੀ ਵੀਰ ਮਹੀਨੇ 'ਚ ਚੜ੍ਹਦੀ ਕਲਾ 'ਚ ਹੋ ਜਾਂਦਾ ਜੀ। ਉਹ ਆਹੀ ਕਾਰਨ ਨਹੀਂ, ਕਿਉਂਕਿ ਸੰਗਤ ਸਾਡੇ ਲਈ ਅਰਦਾਸਾਂ ਹੀ ਬਹੁਤ ਕਰਦੀ ਆ। ਭੈਣ ਭਰਾ ਵਿਦੇਸ਼ਾਂ ਤੋਂ ਤਾਂ ਇੰਨੇ ਵੀਰ ਸਾਡੀਆਂ ਭੈਣਾਂ ਨੇ ਨਾ ਜਿਹੜੀਆਂ ਮਾਣ ਨਾਲ ਕਹਿੰਦੀਆਂ ਨੇ ਵੀ ਪਾਲ ਬਾਈ ਤੂੰ ਸਾਡਾ ਭਰਾ, ਔਰ ਇਹੀ ਚੀਜ਼ ਸਾਨੂੰ ਅੱਗੇ ਹੋਰ ਕਾਮਯਾਬ ਬਣਾ ਰਹੀ ਆ ਵੀ ਅਸੀਂ ਸਮਾਜ ਦੇ ਵਿੱਚੋਂ ਹੋਰ ਸੇਵਾ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ ਜੀ। ਧੰਨਵਾਦ ਸੰਗਤ ਜੀ, ਅਸੀਂ ਸੰਸਥਾ ਦੇ ਵਿੱਚ ਪਹੁੰਚ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ, ਪਹਿਲਾਂ ਹੱਸ ਕੇ ਦਿਖਾ ਪੁੱਤ, ਹੱਸ ਪਹਿਲਾਂ ਉੱਚੂ ਛੱਡਣਾ ਨਹੀਂ, ਅੱਜ ਕਰੰਟ ਲਾ ਦੇਣਾ ਤੇਰੇ। ਓਏ ਹੱਸ ਪਾ ਦਵਿੰਦਰ, ਇਹ ਬੰਦਾ ਹੱਸਦਾ ਨਹੀਂ ਹੈਗਾ ਗੋਗੀ ਯਾਰ। ਤੂੰ ਇੰਨਾ ਸੋਹਣਾ ਹੱਸਦਾ ਵੀਰੇ ਦੇਖ ਲਾ, ਹੈਂ ਕਾਹਤੋਂ ਨਹੀਂ ਹੱਸਦਾ ਇਹ ਗੋਗੀ, ਕਾਹਤੋਂ ਨਹੀਂ ਹੱਸਦਾ ਨਾ ਪੁੱਤ, ਹੈਂ ਚੱਕਰਵਰਤੀ ਬੋਲੋ ਬੋਲੋ, ਵਾਹਿਗੁਰੂ ਵਾਹਿਗੁਰੂ। ਖਿੰਦੂ ਤੈ ਫਤਿਹ ਨਹੀਂ ਬੁਲਾਈ ਬਾਈ ਉਹਨਾਂ ਨੂੰ, ਸਭ ਵਾਹਿਗੁਰੂ ਜੀ ਕੀ ਫਤਿਹ। ਗੋਗੀ ਠੀਕ ਆ, ਗੁੱਡ ਨਾਈਟ ਵੀਰੇ, ਠੀਕ ਆ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਲਾਡੋ, ਬਹੁਤ ਪਿਆਰਾ ਜੀ ਦੇ ਨਾ ਪੁੱਤ ਪੈਰੀਆਂ ਤੇ ਨਾ ਲਾ ਤੂੰ, ਬਹੁਤ ਠੀਕ ਆ ਲਾਡੋ, ਬਸ ਜੱਫੀ ਪਾਲਣਾ ਠੀਕ ਆ, ਠੀਕ ਆ ਲਾਡੋ, ਠੀਕ ਆ ਲਾਡੋ। ਵਾਹਿਗੁਰੂ ਜੀ ਕਾ ਖਾਲਸਾ, ਪਤਾ ਕੀ ਗੱਲ, ਵਾਹਿਗੁਰੂ ਜੀ ਕੀ, ਕੋਈ ਗੱਲ ਨਹੀਂ।